ਨਹੀਂ ਨਾ ਕੋਈ ਸਾਈਜ਼ ਨਹੀਂ ਕੰਮ ਕੋਈ ਨਹੀਂ ਵੱਡੇ ਹੈਗੇ ਨਾ ਇੱਥੇ ਕਿਹੜਾ ਦਾ ਮਾਲ ਹੈ ਇੱਥੇ ਅਰੇ ਉਹਨਾਂ ਨੂੰ ਮਾਰੀ ਨਾ ਦਿਓ बाकी नजर आ रहा हो तो हर शे लभ लेंदा जी इन्हें गल ओ बस ना कोई उधर हो जाओ ना हां बकरी केड़ी यार तू क्या कर रही है इन्हें खड़े ने कान फड़ के बनाया गया ये है जी एक परफेक्ट मिक्स क्रॉस बकरी जो बंदे गोश्त के लिए काम करना चाहते हैं उनके लिए बड़ी परफेक्ट चीज़ है खाना वाना बड़ा खूबसूरत है खुली बॉडी की बकरी है सींग भी बड़े प्यारे हैं और लंबाई चौड़ाई बिल्कुल सारा भी परफेक्ट है तो इस काम के लिए ये बकरी अच्छी है ਵੱਡੀ ਹੈ ਸਾਰਿਆਂ ਨਾਲ ਨਿੱਕੀ ਹੈ ਤੇਰੇ ਵਾਲੀ ਵੱਡੀ ਤੇ ਵੱਡੀ ਨੂੰ ਫੜ ਕੇ ਲੈ ਕੇ ਆ ਯਾਰ ਵੱਡੀਆਂ ਦਿਖਾਈਏ ਤੁਹਾਨੂੰ ਕੋਈ ਪੜ੍ਹੀ ਲਿਖੀ ਬੱਕਰੀ ਹੈ ਨਹੀਂ ਤੇਰੇ ਕੋਲ ਜੇ ਕੋਈ ਕਿਤਾਬਾਂ ਵੀ ਹੋਣ ਪੈਨਸਲ ਵੀ ਇਹਨੇ ਲਾਈ ਹੋਵੇ ਹੈ ਪੜ੍ਹੀ ਲਿਖੀ ਥੋੜੀ ਜੀ ਬੱਕਰੀਆਂ ਥੱਲੇ ਸੋਹਣੀਆਂ ਵਾ ਠੀਕ ਹੋ ਗਿਆ ਦੇਖਦਾ ਨਾ ਮੱਝ ਨੂੰ ਮਾਲਾਂ ਕੋ ਥੱਲੇ ਆ ਲੱਗਦਾ ਹੀ ਨਹੀਂ ਵਾਲੇ ਜਾਣ ਦੋ ਵਿੱਚ ਜੀ ਯਾਰੀ ਆ ਯਾਰੀ ਆ ਹਾਂ ਕੌਣ ਚਲਾ नहीं पता की जिन्हों पता कि पता बंदे लग जाता किस मौसम की लगी है मौसम का तो पता होंगे ना बसाख दियां लगियां वा ठीक हो गया ते जब बसाख तो बाद दियां लगियां वा वो 5-7 दिन का कोई नहीं जिले थे 4 बारी हल्दी देती ना 5वीं बारी ना भी देती ना तो कल बन गया सब को बड़ा मसला आंदा सी असि घटाने घटाने हुण सब को मसला रह गया साडा सही सलामत बच्चा हुंदा वा मुलाजम साडे को पैदा ना होया उन्हें मरवा लेना हुण कम से कम सानू आ चांस को 2 महीने तो टाइम हो गया हुण सानू ये बहुत मसला यार ये तो हर बार पिछली बारी मेरी एक बकरी दे भाई 10-15 बकरियां 12-13 हां एक भी दे सारी बचे ते नहीं हुण तो इंशाल्लाह ताला यार हल्दी यार ये टीका तुसी प्रोजेस्टेरॉन हां ठीक है दा टीका लाने आ 150 रुपए ਦਾ ਟੀਕਾ ਆਉਂਦਾ ਵਾ 2 cc ਟੀਕਾ ਲਾਦਾ ਤੁਹਾਡੀ ਬੱਕਰੀ ਬੱਚਾ ਨਹੀਂ ਜ਼ਾਇਆ ਕਰੇਗੀ ਉਹ ਜਿਹੜਾ 3 ਮਹੀਨਿਆਂ ਦਾ ਲੱਗਦਾ ਇੱਕ ਮਿੰਟ ਦੂਸਰੀ ਚੀਜ਼ ਹੈ ਕਿ ਅਗਰ ਤੁਸੀਂ ਆਪਣੀ ਬੱਕਰੀ ਨੂੰ ਦਾਲਚੀਨੀ ਕੋੜਤੁਮਾ ਠੀਕ ਹੋ ਗਿਆ ਤੇ ਨਾਲ ਇਹਨੂੰ ਰੀਫਲੀ ठीक हो गया तो एक मिलती पंसारी को पठानी है 3 छावां रगड़ के देने मुठ मुठ एक पूरी बकरी बच्चा नहीं सिटेगी चौथी चीज़ अगर हल्दी की मुठ देने तो ताजी बकरी बच्चा नहीं सिटेगी गलदी हल्दी लेकिन शर्त यह है कि हल्दी बरीक पाउडर की होवे ते हल्दी गट्ठा आप लिया पाउडर की बड़ी गल ठीक हो गया बाहरों पीसी ना लई होवे मैं तो गारंटी लिख दाँगा तादी बकरी बच्चा नहीं सिटेगी जी बकरी घट चरा करती है उन्होंने कोई दालचीनी दी 2-4 चमचियां रगड़ के दे दो बकरी सवेरे फुल चरा करेगी वाह गुजर गुजर यही केड़ा गुजर ए डोगर है डोगर है ए को कोशी है अब गुजर डोगर है को कोशी है मैं हुन रोला पाया मैंने
ਸੋਲੋ ਭਾਜੀ ਨਹੀਂ ਚੈੱਕ ਕਰ ਲਓ ਯਾਰ ਤੁਸੀਂ ਆਪਣੇ ਸਾਰੇ ਏਰੀਆ ਹੀ ਫੇਲ 3.5 ਤੇ 4 ਮਹੀਨੇ ਵਿੱਚ ਬੱਕਰੀ ਦਾ ਬੱਚਾ ਠਾ ਮਾਰਦੀ ਆ ਇੰਨੀ ਜਲਦੀ ਤਾਂ ਸੂਦੀਆਂ ਨੇ ਜਿੰਨੀ ਜਲਦੀ ਕੱਚੇ ਬੱਚੇ ਮਾਰਦੀਆਂ ਇਹਦਾ ਨਾਂ ਬੱਕਰੀ ਰੱਖਣਾ ਵਾ ਆ ਜਿਹੜੀ ਆ ਯਾਰ ਹੁਣ 4 ਬੱਕਰੀਆਂ ਦਾ 3 ਪੱਠਾ ਤੇ ਚੌਥੀ ਆ ਵੱਡੀ ਬੱਕਰੀ ਉਹ ਵੀ 4 ਮਹੀਨੇ ਦੀ ਗੱਭਣ ਤੇ ਆ ਜਿਹੜੀ ਆ ਪਰਲੀ ਕਾਲੀ ਇਹਨੇ ਬੱਚਾ ਸਿੱਟਿਆ ਫੇਰ ਐਸ ਕਾਲੀ ਪੱਠ ਨੇ ਇਹਦੇ ਤਾਂ ਦੇਣੀ 15 ਰਹਿੰਦੇ ਸੀ ਆ ਜਿਹੜੀ ਆ ਆਹਾ ਇਹਨੂੰ ਅੱਜ 10-12 ਦਿਨ ਹੋ ਗਏ ਤੈਨੂੰ ਮੈਂ ਕਿਹਾ ਇਹਦਾ ਮਹੀਨਾ ਰਹਿੰਦਾ ਇਹ ਪਤਾ ਕੀ ਹੈ ਜਿੱਦਾਂ ਬੰਦੇ ਨੂੰ ਬਵਾਸੀਰ ਹੁੰਦੀ ਹੈ ਬੱਕਰੀ ਨੂੰ ਵੀ ਹੁੰਦੀ ਆ ਠੀਕ ਹੋਵੇ ਇਹਦਾ ਇਲਾਜ ਹਰ ਕੋਈ ਨਹੀਂ ਜਾਣਦਾ ਇਹਨੂੰ ਜਿਹੜੀ ਤੈਨੂੰ ਮੈਂ ਦੱਸਿਆ ਨਾ ਹਲਦੀ ਦੇ ਹਫਤੇ ਦੇ ਵਿੱਚ 1 ਦਫਾ 3.5 ਮਹੀਨਿਆਂ ਤੋਂ ਬਾਅਦ ਮਹੀਨਾ ਇੱਕ ਦੇ ਦੇ ਭਾਈ ਬਕੂਲ ਹਾਂ ਆ ਬੱਕਰੀ ਦੇਖੀ ਮੋਟੇ ਮੁੱਠ ਪੂਰੀ ਹਲਦੀ ਦਾ ਕੋਈ ਨੁਕਸਾਨ ਨਹੀਂ ਹੈ ਮੇਰੀ ਗਰੰਟੀ ਵਾਲੀ ਗੱਲ ਦਾ ਸ਼ਾਇਦ ਤੁਸੀਂ ਚੈੱਕ ਵੀ ਕੀਤੇ ਹੋਏ ਹਲਦੀ ਨੇ ਜੇ ਫਾਇਦਾ ਤਾਂ ਨੁਕਸਾਨ ਕੋਈ ਨਹੀਂ ਕਰਨਾ ਇਹਨੂੰ ਕਦੀ ਨਹੀਂ ਦਿੱਤੀ ਹਲਦੀ ਤੇ ਵੈਸੇ ਵੀ ਹਲਦੀ ਬਹੁਤ ਚੰਗੀ ਸ਼ੈ ਹਲਦੀ ਬੱਕਰੀ ਖੋਲ ਦਿੰਦੀ ਆ ਠੀਕ ਹੋ ਗਿਆ ਆ ਦੇਖ ਲਾ ਹੁਣ ਪੱਟ ਕਿੰਨੇ ਸੋਹਣੇ ਨੇ ਸਾਰਾ ਪਾਸੋਂ ਬੜਾ ਹੱਥ ਇਹ ਤਾਂ ਹੋ ਗਿਆ ਕੋਈ ਨਹੀਂ ਮਹੀਨਾ ਹੋ ਗਿਆ ਹੁਣ ਆਹ ਪੱਠ ਜਿੱਥੇ ਖੜੀ ਹੈ ਨਾ ਇਹ ਪੱਠ ਨੂੰ ਲਾਜ਼ਮ ਹਲਦੀ ਮਿਲਣੀ ਚਾਹੀਦੀ ਬਾਕੀ ਤੁਸੀਂ ਤਾਰਾਂ ਨਹੀਂ ਚੈੱਕ ਕਰਦੇ ਸਾਡਾ ਅਸੀਂ ਪਹਿਲੇ ਬੰਦੇ ਨੂੰ ਕਾਨੂੰਨ ਪੜਾਈਦਾ ਤੀਸਰੇ ਮਹੀਨੇ ਬਾਅਦ ਜਿਹੜੇ ਬੱਕਰੀ ਇੱਕ ਦਿਨ ਤਾਰ ਮਾਰੇ 2 ਦਿਨ ਬਾਅਦ ਬੱਕਰੀ ਦੇ ਉੱਤੇ ਬਹਿ ਜਾ ਬੱਕਰੀ ਜਿਹਨੇ ਤਾਰ ਰੋਕੇ ਨਾ ਪਿੱਛੋਂ ਕਰਨਾ ਉਹਨੇ ਦੇ ਤੇ ਬੱਕਰੀ ਛੱਡਣਾ ਜਿਹੜੀ ਤਾਰ ਮਾਰਦੀ ਉਹ ਬੱਚੀ ਜਾਂਦਾ ਮੂੰਹ ਖੁੱਲਣ ਦਿਆ ਵਾ ਉਹ ਕਿਸੇ ਹੋਰ ਜਗ੍ਹਾ 'ਚ ਨਹੀਂ ਆਉਂਦੇ ਤੇ ਸਾਰਾ ਖੁੱਲ ਗਿਆ ਉਹਨੇ ਸਾਰਾ ਸਮਾਨ ਬਾਹਰ ਕੱਢ ਦੇਣਾ ਜਿੱਥੋਂ ਤੂੰ ਆਇਆ ਲਾਲ ਬੱਕਰੀ ਚੜਾ ਕੇ ਨਹੀਂ ਤੇ ਤੂੰ ਉੱਥੇ ਕਿੱਥੇ 12 ਵਜੇ ਮੈਂ 2 ਵਾਰੀ 3 ਵਾਰੀ ਪੁੱਛਿਆ ਮੈਂ ਬਾਬਾ ਕਹਿੰਦਾ ਪਤਾ ਨਹੀਂ ਕਿੱਧਰ ਗਿਆ ਕੌਣ ਕਹਿੰਦਾ ਬਣਾ ਲਾ ਬਾਬੇ ਦੀ ਫੋਟੋ ਛੱਡ ਦੇ ਹੋਰ ਬਣਾ ਦੇ